गुरमुख प्यारियो गुरबाणी द्वारा सानू मालक वाहिगुरु जी समझा रहे ने जे असी सच नू मिलना है ब्रह्म नू मिलना है अपने माता पिता निरंकार नू मिलना है जो साडे रस्ते दे विच अध्यात्म मार्ग ते चलदे होया जो मुश्किलां आ रही ने रुकावटां आ रही ने साडा मालक दे नाल मिलाप नहीं हो रहा सब तो वड्डा कारण की है मालक गुरबाणी विच दस रहे कि आ जिहड़ी दुबधा है इह सारिआं दे मन नूं चिंबड़ी हुई है जिन्ना चिर साडे अंदरों साडे मन दे अंदरों इह दुबधा दबैश निकलदी नहीं असी अपने माता पिता दे नाल मिलाप नहीं कर सकते ते जिहड़ा मालक ने तुहानूं जन्म मिलिया आ उह फिर साडा खुआर हो जांदा जुन्ना दे विच पावन बाणी दे वचन ने दुबधा बौरी मन बौर आया झूठे लालच जन्म गवाया यह दुबधा आपता बौरी सी जिन्हां दे मनां नूं चिंबड़ी उन्हां नूं मुख बौरे कर दिता कमले कर दिता झूठे लालच दे पिछे असी अपने माता पिता नूं भुल गए दुबधा पिछे लग के दवैश पिछे लग के आपां अपने माता पिता नूं भुल गए हुण जिन्ना चिर दूसरे दे परखाए साडे अंदर दुबधा है दवैश है जे कही एक मालक निरंकार दे नाल साडा मिलाप हो जाणा इह नहीं हो सकदा साणू अपने मना दे विचों इह दुबधा कढ़नी पैणी है इह दुबधा कढ़न वास्ते आपां नूं सिमरन करना पएगा संगत करनी पएगी संत जना दा साधु जना दा संग करना पएगा हुण पातशाह बाणी विच समझाउंदे ने महाराज आखदे ने दुबधा ना पढ़ो हर बिन और ना पूजो मड़े मसान ना जाए असी दुबधा नूं दृढ़ कर लिया मन दे विच हुण इह मालक निरंकार दा खेल सी गुरमुखो महाराज दा इह गुरबाणी च कह रहे ने सब घट मेरे हो सभना अंदर कि सारे घट शरीर मेरे चो प्रगट होए ने ते मैं उहनां दे विच बैठा होया हां कबीर हर में तन है तन में हर है सर्व निरंतर सोई रे कि परमात्मा हरि वाहिगुरु साडे अंदर भी है ते साडे बाहर भी मौजूद है जे किसी ना मन विच दवैश रखांगे दुबधा रखांगे ते असी मालक निरंकार दे नाल गुरमुखों मिलाप नहीं कर सकते महाराज गुरबाणी विच समझाउंदे ने इह दुबधा सानूं छड्डणी पैणी है जिन्हां दे मनां नूं इह दुबधा चिंबड़ जांदी है उन्हां नूं कमले कर देणा गया ते कमला बंदा जिहड़ा है गुरमुखो उहदी हालत किदां दी हो जांदी है कमला सड़क ते जा रहा है पाटे पुराने उहदे कपड़े ने ते हाथ इक हाथ उहदे बैग है कोई लिफाफा है जो भी रस्ते दे विच उहनूं मिलदा है कोई लिफाफा मिल गया कोई लीर मिल गई कोई कपड़ा मिल गया चुक के अपने झोले च पाई जाने लगे ते उहनूं इह नहीं पता क्योंकि भुल गया कमला हो गया और पूंजी समझदा अपना साडी हालत भी उस कमले वर्गी हो गई है जिथे खड़ता है बैठता है नाले रखता है महाराज मन गुरबाणी भी समझाते ने कि जे दुबधा साडे मन विच आ गई दवैश साडे मन विच आ गई ते साडे अंदर नाम भी प्रगट नहीं होना नाम की सानू प्राप्ति नहीं हो सकती
ਜਿੰਨੇ ਮਰਜ਼ੀ ਅਸੀਂ ਯਤਨ ਕਰ ਲਈਏ, ਜਿੰਨੇ ਮਰਜ਼ੀ ਅਸੀਂ ਜਪ ਤਪ ਕਰ ਲਈਏ, ਦੁਬਿਧਾ ਸਾਨੂੰ ਛੱਡਣੀ ਪੈਣੀ ਹੈ। ਮਨ ਰੇ ਦੂਜਾ ਭਾਵ ਚੁਕਾਏ, ਸਾਡੇ ਅੰਦਰ ਦੁਵੈਸ਼ ਭਾਵਨਾ ਦੂਜਾ ਭਾਵ ਜਿਹੜਾ ਹੈ ਉਹ ਵਾਹਿਗੁਰੂ ਦੇ ਸਿਮਰਨ ਦੇ ਨਾਲ ਮਨ ਚੋਂ ਨਿਕਲਣਾ ਹੈ। ਹੁਣ ਮਹਾਰਾਜ ਗੁਰਬਾਣੀ ਵਿੱਚ ਕੀ ਕਹਿ ਰਹੇ ਨੇ, ਦੁਬਿਧਾ ਲਾਗੇ ਪਚ ਬੂਏ ਅੰਤਰ ਤ੍ਰਿਸ਼ਨਾ ਅੱਗ ਹਾ। ਕਈ ਜੀਵ ਦੁਬਿਧਾ ਦੇ ਵੱਸ ਹੋ ਗਏ, ਉਹਨਾਂ ਦੇ ਅੰਦਰ ਤ੍ਰਿਸ਼ਨਾ ਰੂਪੀ ਅੱਗ ਬਲ ਰਹੀ ਹੈ, ਬਾਰ ਬਾਰ ਉਸ ਅੱਗ ਦੇ ਵਿੱਚ ਸੜ ਰਹੇ ਨੇ ਵੈਰ ਵਿਰੋਧ ਦੀ। ਦੁਬਿਧਾ ਦੇ ਮਨ ਵਿੱਚ ਆ ਗਈ ਤੇ ਉਹ ਫੁਰਨੇ ਚੱਲੀ ਜਾਂਦੇ ਨੇ ਦੁਬਿਧਾ ਦੇ, ਉਹ ਵੀ ਮਾੜਾ, ਉਹ ਮਾੜਾ, ਉਹ ਮਾੜਾ, ਉਹ ਬੰਦਾ ਨਹੀਂ ਚੰਗਾ, ਉਹ ਵੀ ਮਾੜਾ ਹੈ, ਉਹ ਵੀ ਮਾੜਾ ਹੈ, ਉਹ ਵੀ ਬੰਦਾ ਚੰਗਾ ਨਹੀਂ, ਉਹ ਵੀ ਬੰਦਾ ਚੰਗਾ ਨਹੀਂ। ਆਪਣਾ ਛੱਡ ਕੇ ਅਸੀਂ ਆਪਣਾ ਸੋਚਣਾ ਛੱਡ ਕੇ ਤੇ ਦੂਜੇ ਬਾਰੇ ਸੋਚੀ ਜਾਂਦੇ ਹਾਂ ਕਿ ਸਾਰੇ ਮਾੜੇ ਮਾੜੇ। ਸਤਿਗੁਰ ਕਹਿੰਦੇ ਨੇ ਕਿ ਤੁਸੀਂ ਆਪਣੇ ਮਨ ਵਿੱਚੋਂ ਇਹ ਭਾਉ ਕੱਢਦੇ ਹੋ, ਇਹ ਖਿਆਲ ਕੱਢਦੇ ਹੋ, ਵਿਚਾਰ ਕੱਢਦੇ ਹੋ, ਤਾਂ ਹੀ ਤੁਹਾਡੇ ਮਾਤਾ ਪਿਤਾ ਨਿਰੰਕਾਰ ਦੇ ਨਾਲ ਮਿਲਾਪ ਹੋਏਗਾ, ਨਹੀਂ ਤਾਂ ਤੁਹਾਡਾ ਮਿਲਾਪ ਨਹੀਂ ਹੋਣਾ। ਇਸ ਦੁਬਿਧਾ ਨੇ ਤੁਹਾਨੂੰ ਮਾਲਕ ਨਿਰੰਕਾਰ ਦੇ ਨਾਲ ਮਿਲ ਨਹੀਂ ਦੇਣਾ। ਦੁਬਿਧਾ ਵਾਧਾ ਆਵੈ ਜਾਏ, ਜੇ ਮਨ ਦੁਬਿਧਾ ਵਿੱਚ ਫਸ ਗਿਆ ਤੇ ਉਹਨੂੰ ਬਾਰ ਬਾਰ ਜਨਮ ਲੈਣਾ ਪਏਗਾ, ਫਿਰ ਮਰਨਾ ਪਏਗਾ, ਫਿਰ ਜਨਮ ਲੈਣਾ ਪਏਗਾ, ਫਿਰ ਮਰਨਾ ਪਏਗਾ, 84 ਦਾ ਚੱਕਰ ਉਹ ਭੋਗੇਗਾ ਹੀ ਭੋਗੇਗਾ, ਕਿਉਂਕਿ ਮਨ ਅੰਦਰ ਉਹਦੇ ਦੁਬਿਧਾ ਹੈ। ਨਾਮ ਦੀ ਪ੍ਰਾਪਤੀ ਨਹੀਂ ਹੋਈ ਜਿਸ ਚ ਸਮਾ ਕੇ ਸਾਡਾ ਜਨਮ ਮਰਨ ਖੰਡਨ ਹੋਣਾ ਹੈ, ਸੱਚ ਦੇ ਨਾਲ ਮਾਤਾ ਪਿਤਾ ਨਾਲ ਮਿਲਾਪ ਹੋਣਾ ਹੈ, ਉਹਦੀ ਤਾਂ ਪ੍ਰਾਪਤੀ ਨਹੀਂ ਹੋਈ। ਤੋ ਮਨ ਵਿੱਚ ਦੁਬਿਧਾ ਹੈ, ਦੂਜਾ ਭਾਉ ਹੈ, ਦਵੈਸ਼ ਹੈ ਦੂਜੇ ਦੇ ਪਰਥਾਏ, ਕਿ ਬਾਕੀ ਸਾਰੇ ਮੇਰੇ ਤੋਂ ਮਾੜੇ, ਮੈਂ ਹੀ ਚੰਗਾ, ਬਾਕੀ ਸਾਰੇ ਮੇਰੇ ਤੋਂ ਮਾੜੇ ਨੇ, ਏਦਾਂ ਇਹ ਕਹੀ ਜਾਂਦੀ ਹੈ। ਪਰ ਸਤਿਗੁਰ ਬਾਣੀ ਵਿੱਚ ਗੁਰਮੁਖ ਉਹ ਕੀ ਸਮਝਾ ਰਹੇ ਨੇ, ਹਮ ਨਹੀਂ ਚੰਗੇ ਬੁਰਾ ਨਹੀਂ ਹੋਏ, ਪ੍ਰਣਵਤ ਨਾਨਕ ਤਾਰੇ ਸੋਏ, ਤਰੇਗਾ ਉਹ ਜਿਹੜਾ ਇਹ ਗਏਗਾ। ਮਹਾਰਾਜ ਜੀ ਸਭ ਖਲਕ ਸਿਆਨੀ ਮੈਂ ਬੋਲਿਆ, ਕਿ ਮੇਰੇ ਤੋਂ ਸਾਰੀ ਖਲਕਤ ਜਿਹੜੀ ਹੈ ਮਹਾਰਾਜ, ਸਾਰਾ ਸੰਸਾਰ ਸਿਆਣਾ, ਮੈਂ ਬੋਲਿਆ, ਮੇਰੀ ਕੋਈ ਮੱਤ ਨਹੀਂ, ਮੇਰੀ ਕੋਈ ਬੁੱਧ ਨਹੀਂ, ਮੈਨੂੰ ਕੋਈ ਅਕਲ ਨਹੀਂ, ਨੀਵੇਂ ਹੋਣਾ ਪੈਣਾ ਹੈ, ਨਿਮਰਤਾ ਇਸ ਮਾਰਗ ਤੇ ਆਪਾਂ ਨੂੰ ਰੱਖਣੀ ਪਏਗੀ ਤੇ ਨਾਲ ਨਾਲ ਸੰਗਤ ਦੇ ਨਾਲ ਸਿਮਰਨ ਕਰਨਾ ਪਏਗਾ, ਫਿਰ ਇਹ ਦਵੈਸ਼ ਸਾਡੇ ਮਨ ਦੇ ਵਿੱਚੋਂ ਨਿਕਲੇਗੀ। ਤੇ ਕਿਸ ਤਰ੍ਹਾਂ ਨਿਕਲੇਗੀ, ਸਤਿਗੁਰ ਮਿਲੇ ਤਾਂ ਦੁਬਿਧਾ ਭੱਗ ਹੈ। ਕਹਿੰਦੇ ਜਦੋਂ ਸਤਿਗੁਰ ਦੀ ਪ੍ਰਾਪਤੀ ਹੋਏਗੀ ਸੰਗਤ ਵਿੱਚ ਜਾ ਕੇ, ਫਿਰ ਦੁਬਿਧਾ ਭੱਜ ਜਾਏਗੀ, ਫਿਰ ਦੁਬਿਧਾ ਮਿਟ ਜਾਏਗੀ, ਕਿਉਂਕਿ ਸਤਿਗੁਰ ਦੀ ਸੰਗਤ ਇਹੋ ਜਿਹੀ ਹੈ, ਜਦੋਂ ਸੰਗਤ ਦਾ ਰੰਗ ਚੜ੍ਹੇਗਾ ਸਾਡੇ ਅੰਦਰ ਜਤ ਸਤ ਸੰਤੋਖ ਨਿਮਰਤਾ ਸਹਿਣਸ਼ੀਲਤਾ ਵਰਗੇ ਪ੍ਰੇਮ ਭਾਵਨਾ ਵਰਗੇ ਜਿਹੜੇ ਰੱਬੀ ਗੁਣ ਨੇ, ਉਹ ਦੈਵੀ ਗੁਣ ਨੇ ਜਿਹੜੇ, ਉਹ ਪ੍ਰਗਟ ਹੋਣੇ ਸ਼ੁਰੂ ਹੋ ਜਾਣੇ ਸਤਸੰਗਤ ਕਰਦੇ ਹਾਂ। ਸਤਿਗੁਰੂ ਦੀ ਸਤਸੰਗਤ ਦੇ ਵਿੱਚ ਇਹ ਸਮਝਾਇਆ ਜਾਂਦਾ ਕਿ ਭਾਈ ਕਿਸੇ ਦੇ ਪਰਥਾਏ ਮਨ ਵਿੱਚ ਦੁਬਿਧਾ ਨਹੀਂ ਰੱਖਣੀ, ਦਵੈਸ਼ ਨਹੀਂ ਰੱਖਣੀ, ਇਹ ਮਨ ਵਿੱਚੋਂ ਕੱਢਦੇ ਹੋ ਜੇ ਮਾਲਕ ਨਾਲ ਮਿਲਣਾ ਚਾਹੁੰਦੇ ਹੋ ਤਾਂ ਤੁਹਾਡੀ ਤੁਹਾਨੂੰ ਪ੍ਰਾਪਤੀ ਹੋਣੀ, ਤਾਂ ਤੁਸੀਂ ਮਨੁੱਖ ਜਾਮਾ ਜਿਹੜਾ ਮਿਲਿਆ ਉਹਦੀ ਤੁਸੀਂ ਲਾਹਾ ਖੱਟ ਸਕਦੇ ਹੋ। ਹੁਣ ਮਹਾਰਾਜ ਗੁਰਬਾਣੀ ਵਿੱਚ ਸਮਝਾਉਂਦੇ ਨੇ ਕਿ ਜਦੋਂ ਸਤਸੰਗਤ ਜੀਵ ਕਰਦੇ ਨੇ, ਜਦੋਂ ਸਿਮਰਨ ਕਰਦੇ ਨੇ, ਫਿਰ ਅੰਦਰੋਂ ਜਦੋਂ ਮਾਲਕ ਦੀ ਕਿਰਪਾ ਹੁੰਦੀ ਹੈ, ਗੁਰ ਸ਼ਬਦ ਦੁਆਰਾ ਮੈਲ ਦੁਬਿਧਾ ਵਾਈ ਉਤਰਦੀ ਹੈ, ਮਨ ਧੋਵੋ ਸ਼ਬਦ ਲਾਗੋ ਹਰਿ ਸਿਮਰ ਰਹੋ ਚਿੱਤ ਲਾਈ, ਜਦੋਂ ਚਿੱਤ ਵਾਹਿਗੁਰੂ ਦੇ ਨਾਲ ਜੁੜਦਾ ਹੈ ਫਿਰ ਅੰਮ੍ਰਿਤ ਰਸ ਆਉਂਦਾ ਹੈ, ਹਰ ਰਸ ਆਉਂਦਾ ਹੈ, ਅੰਮ੍ਰਿਤ ਨਾਮ ਪੀਆ ਦਿਨ ਰਾਤੀ ਦੁਬਿਧਾ ਮਾਰ ਨਿਵਾਰੇ। ਜਿਨ੍ਹਾਂ ਨੇ ਸਤਸੰਗਤ ਵਿੱਚ ਜਾ ਕੇ ਨਾਮ ਨੂੰ ਵੀ ਅੰਮ੍ਰਿਤ ਨੂੰ ਪੀਤਾ ਤੇ ਮਰ ਗਏ, ਉਹਨਾਂ ਦੀ ਦੁਬਿਧਾ ਮਰ ਗਈ, ਕਿ ਜਿਹੜਾ ਦੁਬਿਧਾ ਵਾਲਾ ਰੋਗ ਉਹਨਾਂ ਦੇ ਮਨ ਨੂੰ ਲੱਗਿਆ ਸੀ, ਜਿਹੜੀ ਜ਼ਹਿਰ ਉਹਨਾਂ ਦੇ ਮਨ ਨੂੰ ਚੜ੍ਹ ਚੁੱਕੀ ਸੀ ਵਾਹਿਗੁਰੂ ਦੇ ਨਾਮ ਨੇ, ਕਿਉਂਕਿ ਰਸਾਂ ਦੀ ਖਾਨ ਹੈ, ਨਾਮ ਨਾਲ ਸੁੱਤ ਜੁੜਦੀ ਹੈ ਤੇ ਉਹਦੇ ਵਿੱਚ ਅੰਮ੍ਰਿਤ ਰਸ ਆਉਂਦਾ ਹੈ।
दुबदा मार निवारे भाव के दुबदा अंदरों फिर मर जाती है, ये जहर अंदरों चली जाती है, ये अंदर जहर है, ये दिन रात साढ़े मन अंदर चढ़ी जा रही है, चढ़ी जा रही है। जदों सच्चे पातशाह की कृपा हुंदी है, साध जना का संग हुंदा है, संत जना का संग हुंदा है, वो इस दुबदा नूं हरी दे नाम दे नाल बुझाउंदे नूं, जिस तरह अग्निया अग लग जाए उन्हें पानी दे नाल बुझाया जाता है, पानी सुटिया जाता है कि बुझ जाए। इस तरह ही साढ़े अंदर दुबदा रूपी अग बल रही है, दुरमत अगन जगत पर जा रही है, दुरमत की जिहड़ी अगन है सारे संसार विच पट हरेक दे मना दे विच बल रही है। बिन बूझे झगड़त जा काचा, बिना बूझिया सारे झगड़ रहे हैं आपस में, दुबदा दे बस हो गई, आपस लड़ी जा रहे हैं, झगड़ी जा रहे हैं, एक दूजे को माड़ा कही जा रहे हैं, माड़ा बोली जा रहे हैं, दूजे दे परथाए मन विच ईरखा वैर विरोध रख रहे हैं। फिर कहीए कि मालक निरंकार दे नाल मिलाप हो जाए साडा ते साडी चरासी कटी जाए, मारे कहिंदे इह नहीं हो सकता। जे दुबदा है ते नाम ने प्रगट नहीं होना, सच ने अंदर प्रगट नहीं होना। जे संगत करके नाम प्रगट हो गया दुबदा अंदरों मिट जानी है, साफ हो जानी है, पर यह मत पापां के संग ओ धोपै नाम है गहरा। ते जदों जिहड़ी मत जिहड़ी पाप दुबदा कर करके मलीन हो गई, वह नाम दे गुरमुखो रंग दे नाल लै जानी है, साफ हो जानी है। एडा वड्डा है परमात्मा का नाम, जे वाहिगुरु पिता जी बेअंत ने, तू बेअंत को बिरला जाने, ते नाम किड्डा वड्डा होएगा। उस वड्डे नाम ने साडे अंदर ये दुबदा मिटा देनी है, अंदर साडे अमृत भर देना है, वचन साडे मिठे हो जाने आ, ते ख्याल भी साडे अमृतमयी हो जाने आ। ये पातशाह गुरबाणी विच समझाउंदे ने कि ये दुबदा किद्दां मिटेगी, जदों गुर शब्द का अभ्यास करांगे, उन मन मनुआ सुन समाना, जो साडा मन जिहड़ा उलट के सुन समाध विच जाएगा विचारां नूं छड्ड के शब्द का अभ्यास करके, दुबदा दुरमत भागी, उदों दुरमत जिहड़ी वाली अग है वह भज जाती है। कमांदा घर सुन है, सुन विच दुबदा है नहीं, जिन्ना चिर आ पौन दे विच साडा मन आ के इहदा टच करेगा, पौन दे नाल छूएगा, पौन च रलेगा, ते साडे अंदर दुबदा रूपी विचार चलने ही चलने है। सतगुरु कहिंदे तुसीं पौन वाला इलाका खाली कर दिओ, अपने घर विच बह जाओ। महाराज गुरबाणी विच दस रहे ने कि मन दा घर तां सुन समाध है, पौन नहीं है। हुण महाराज कहिंदे सतगुरु ते पाए विचारा, सुन समाध सच्चे घर बारा। जदों असीं गुरु शब्द का सिमरन करते हुए बैठरी बाणी मधवा बाणी बसंती बाणी विच जाते हाँ, मन सुन समाध विच चला जाता है, उत्थे दुबदा है ही नहीं, द्वैश है ही नहीं। अपने घर विच मारक दे आसन लाओ, जदों मन उन मन विच प्रवेश हो जाता है, फिर ये अंदर सहज आ जाती है, दुबदा अंदरों निकल जाती है। तां ही कहिंदे साध संगत करो, महापुरखां दा संग करो, सतगुरां दा संग करो, तुहाडे मन ते लगी हुई दुबदा दवैत वाली ईरखा वाली जिहड़ा मन नूं चिबड़ चुकी है, जिहड़े मन नूं काला कर रही है, मैला कर रही है, इह उह है दुबदा जिहड़ी मिलाप नहीं होण दे रही। किसे ना किसे तरीके सूखम तो सूखम दुबदा भी साडे मन नूं मालक नाल मिलाप नहीं करन देगी, बहुत वड्डी रुकावट है मालक दे मन ते नाम ते सच दे दरमियान। मन दुबदा दे वस है, दुबदा छड्डेगा नाम दी प्राप्ति होएगी, नाम च समाएगा सच दी प्राप्ति होएगी, माता पिता दे नाल मिलाप होएगा। यह सानू दुबदा गुरमुखो छड्डनी पैणी है। जे यह मन दुबदा नहीं छड्डदा ते 84 दा चक्कर मिट नहीं सकदा। गर्भ जूनां विच बार बार रोलांगे, बार बार जम जिहड़े साडे ते तशद्दद करना है कुट्टणगे। जिस नरकी दुबदा ना जाए
ਘਰ ਮਰਾਏ ਇਸ ਦੇਹ ਸਜਾਏ ਜਿਹਦੇ ਅੰਦਰੋਂ ਦੁਰਦਾ ਨਹੀਂ ਗਈ ਤੇ ਉਸ ਅਕਾਲ ਪੁਰਖ ਵਾਹਿਗੁਰੂ ਦੀ ਕਚਹਿਰੀ ਦੇ ਵਿੱਚ ਧਰਮ ਰਾਏ ਇਹਨੂੰ ਸਜਾ ਦੇਵੇਗਾ। ਇਹ ਸਜਾ ਦਾ ਹੱਕਦਾਰ ਹੋਏਗਾ ਮਨ ਸਾਡਾ। ਜਿਹਨੇ ਦੁਰਦਾ ਨਹੀਂ ਛੱਡੀ ਮਰ ਗਏ ਧਰਮ ਰਾਏ ਤਿਸ ਦੇ ਸਜਾਏ ਸਜਾ ਮਿਲੇਗੀ ਸਾਨੂੰ, ਸਾਨੂੰ ਸ਼ਾਬਾਸ਼ ਨਹੀਂ ਮਿਲੇਗੀ, ਸਜਾ ਮਿਲਣੀ ਹੈ। ਤੇ ਸਜਾ ਕਈ ਜਨਮ ਹੋ ਗਏ ਸਾਨੂੰ ਸਜਾ ਭੁਗਤਦੇ ਹਾਂ। ਪਰ ਨਿੰਦਾ ਪਰ ਮਲ ਮੁਖ ਸੁਧੀ ਅਗਨ ਕ੍ਰੋਧ ਚੰਡਾਲ, ਇਹ ਸਾਡੇ ਅੰਦਰ ਚੰਡਾਲ ਰੂਪੀ ਜਿਹੜੀ ਅੱਗ ਹੈ ਵੈਰ ਵਿਰੋਧੀ ਬਲ ਰਹੀ ਹੈ। ਪਰਾਈ ਨਿੰਦਿਆ ਈਰਖਾ ਦਵੈਸ਼ ਇਹ ਸਾਡੇ ਮਨਾਂ ਨੂੰ ਸਾੜ ਰਹੀ ਹੈ। ਇਹਨੂੰ ਗੁਰੂ ਦੇ ਸਿਮਰਨ ਦੁਆਰਾ ਆਪਾਂ ਬੁਝਾਉਣਾ ਹੈ। ਗੁਰੂ ਦੇ ਨਾਮ ਦੇ ਨਾਲ ਅੰਮ੍ਰਿਤ ਜਲ ਮਾਲਕ ਦੇ ਕੋਲੋਂ ਲੈ ਕੇ ਵਾਹਿਗੁਰੂ ਦੇ ਕੋਲੋਂ ਲੈ ਕੇ ਆਪਣੇ ਮਨ ਦੇ ਵਿੱਚੋਂ ਇਹਨੂੰ ਮਿਟਾਉਣਾ ਹੈ, ਸਾਫ਼ ਕਰਨਾ ਹੈ, ਬੁਝਾਉਣਾ ਹੈ ਜਿਹੜੀ ਸਾਡੇ ਮਨਾਂ ਦੇ ਅੰਦਰ ਵਰ ਰਹੀ ਹੈ। ਦੂਜੇ ਦੇ ਪਰਥਾਏ ਉਹ ਮਾੜਾ ਹੈ, ਮੈਂ ਹੀ ਚੰਗਾ ਹਾਂ, ਦੂਜਾ ਵੀ ਮਾੜਾ ਹੈ, ਸਾਹਮਣੇ ਵਾਲਾ ਜਿਹੜਾ ਆ ਰਿਹਾ ਉਹ ਮਾੜਾ ਬੰਦਾ ਉਹ ਚੰਗਾ ਨਹੀਂ ਹੈ। ਇਹਨੂੰ ਕਹਿੰਦੇ ਨੇ ਦੁਬਦਾ। ਆਪਣੀ ਤਾਂ ਦੁਬਦਾ ਖਤਮ ਨਹੀਂ ਹੋਈ, ਦੂਜੇ ਅੰਦਰ ਵੀ ਉਹ ਦੁਬਦਾ ਭਰ ਰਹੇ ਨੇ। ਉਹ ਜੀਵ ਜਿਹੜੇ ਨੇ ਫਲਾਨੀ ਜਗ੍ਹਾ ਨਾ ਜਾਇਓ, ਉਸ ਜਗ੍ਹਾ ਨਾ ਜਾਇਓ, ਤੇ ਉਹ ਕੀ ਹੋ ਰਿਹਾ, ਉਹ ਦੁਬਦਾ ਦ੍ਰਿੜ ਹੋ ਰਹੀ ਹੈ। ਉਹ ਆਪ ਦੁਬਦਾ ਦੇ ਵੱਸ ਹੈ, ਆਪ ਸ਼ੁੱਧ ਖਾਲਸ ਨਹੀਂ ਹੋਇਆ ਤੇ ਦੂਜਿਆਂ ਨੂੰ ਕੀ ਕਰੇਗਾ। ਜਿਹੜਾ ਆਪ ਕਹਿ ਰਿਹਾ ਕਿ ਦੂਜੇ ਥਾਂ ਨਾ ਜਾਇਓ, ਉਹਦੇ ਨਾਲ ਨਾ ਵਰਤਿਓ, ਉਹਦੇ ਨਾਲ ਨਾ ਮੇਲ ਰੱਖਿਓ, ਉਹਦੇ ਨਾਲ ਨਾ ਬੋਲਿਓ, ਸਮਝ ਲਓ ਉਹਦੇ ਮਨ ਦੇ ਵਿੱਚ ਦੁਬਦਾ ਹੈ। ਉਹ ਜਿੱਡਾ ਮਰਜ਼ੀ ਮਾਰੇ ਕਹਿੰਦੇ ਵੱਡਾ ਹੋ ਜਾਵੇ, ਬਾਹਰੀ ਤੌਰ ਤੇ ਭੇਖ ਵੀ ਕਰ ਲਵੇ, ਪਰ ਸਤਿਗੁਰ ਕਹਿੰਦੇ ਭੇਖ ਦੇ ਨਾਲ ਮਿਲਾਪ ਨਹੀਂ ਹੋਣਾ। ਭੇਖ ਦੇ ਨਾਲ ਅਕਾਲ ਪੁਰਖ ਵਾਹਿਗੁਰੂ ਦੇ ਘਰ ਦੇ ਵਿੱਚ ਜਗ੍ਹਾ ਨਹੀਂ ਆਪਾਂ ਨੂੰ ਮਿਲਣੀ। ਮਨ ਵੀ ਸਾਡਾ ਸਾਫ਼ ਹੋਣਾ ਚਾਹੀਦਾ। ਸਤਿਗੁਰ ਮਨ ਨੂੰ ਦੇਖਦੇ, ਸਰੀਰ ਨੂੰ ਨਹੀਂ ਦੇਖਦੇ, ਕੱਪੜਿਆਂ ਨੂੰ ਦੇਖਦੇ ਕਿਹੜੇ ਰੰਗ ਦੇ ਪਾਏ, ਉਹਨਾਂ ਨੇ ਮਨ ਵੇਖ ਰਿਹਾ ਕਿ ਸਾਫ਼ ਹੈ। ਮਨ ਵਿੱਚੋਂ ਵੈਰ ਵਿਰੋਧੀ ਜਿਹੜੀ ਮੈਲ ਨਿਕਲੀ ਕਿ ਨਹੀਂ ਨਿਕਲੀ। ਮਨ ਸਾਡਾ ਵਾਰ ਵਾਰ ਦੁਬਦਾ ਦਾ ਸੰਕਰਨ ਕਰਕੇ ਇਹ ਜਨਮ ਮਰਨ ਦੇ ਗੇੜ ਵਿੱਚ ਪੈ ਰਿਹਾ ਹੈ। ਹੁਣ ਵਾਰੀ ਮਿਲੀ ਹੈ, ਮੌਕਾ ਮਿਲਿਆ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਪ੍ਰੇਮ ਕਰੋ ਦੁਬਦਾ ਨਹੀਂ ਤੁਸੀਂ ਕਰਨੀ, ਸਾਚ ਕਹੋ ਸੁਣ ਲਿਹੋ ਸਭੈ। ਇੱਕ ਨੂੰ ਨਹੀਂ ਕਿਹਾ, ਸਾਰਿਆਂ ਨੂੰ ਕਹਿ ਦਿੱਤਾ, ਚਾਹੇ ਕੋਈ ਸਾਧੂ ਹੈ, ਚਾਹੇ ਕੋਈ ਸੰਤ ਹੈ, ਚਾਹੇ ਕੋਈ ਭਗਤ ਹੈ, ਚਾਹੇ ਕੋਈ ਬ੍ਰਹਮ ਗਿਆਨੀ ਹੈ, ਚਾਹੇ ਸੰਗਤ ਹੈ, ਦੂਸਰੇ ਜੀਵ ਨੇ, ਸਾਰਿਆਂ ਨੂੰ ਕਹਿ ਦਿੱਤਾ ਸਾਚ ਕਹੋ ਸੁਣ ਲਿਹੋ ਸਭੈ, ਜਿਨ ਪ੍ਰੇਮ ਕੀਓ ਤਿੰਨ ਹੀ ਪ੍ਰਭ ਪਾਇਓ। ਜਿਹੜਾ ਪ੍ਰੇਮ, ਇਹ ਮਾਰਗ ਹੀ ਪ੍ਰੇਮ ਦਾ ਹੈ। ਜਿਹੜਾ ਪ੍ਰੇਮ ਕਰੇਗਾ ਉਹਨੂੰ ਮਾਲਕ ਨਿਰੰਕਾਰ ਦੀ ਪ੍ਰਾਪਤੀ ਹੋਣੀ ਹੈ, ਉਹਦੇ ਘਰ ਵਿੱਚ ਉਹਦਾ ਵਾਸਾ ਹੋ ਜਾਣਾ, ਜਨਮ ਮਰਨ ਉਹਦਾ ਖੰਡਨ ਹੋ ਜਾਣਾ। ਹਰ ਜਨ ਹਰ ਹਰ ਨਾਮ ਸਮਾਣੇ, ਦੁੱਖ ਜਨਮ ਮਰਨ ਭਵ ਖੰਡਾ ਹੈ, ਅਵਲਾਸੀ ਪੁਰਖ ਪਾਇਆ ਪਰਮੇਸ਼ਰ, ਬਹੁ ਸੋਭ ਖੰਡ ਬ੍ਰਹਿਮੰਡਾ ਹੈ। ਉਹਦੀ ਖੰਡਾ ਬ੍ਰਹਿਮੰਡਾ ਚ ਮਹਾਰਾਜ ਨੇ ਸੋਭਾ ਕਰਾਉਣੀ ਹੈ, ਉਹਨੂੰ ਸ਼ਾਬਾਸ਼ ਮਿਲਣੀ ਹੈ ਤੇ ਮੇਰਾ ਪੁੱਤ ਉਹਨੂੰ ਨਾਮ ਦਾ ਸਿਰ ਪਾਓ ਮਿਲਣਾ ਹੈ, ਨਵਾਜਿਆ ਜਾਣਾ ਉਹਨੂੰ ਦਰਗਾਹ ਦੇ ਵਿੱਚ ਮਹਾਰਾਜ ਦੀ। ਜੇ ਨਾਮ ਦੀ ਪ੍ਰਾਪਤੀ ਹੋ ਗਈ ਉਹਨੂੰ ਸ਼ਾਬਾਸ਼ ਵੀ ਮਿਲਦੀ, ਉਹਨੂੰ ਨਵਾਜਿਆ ਵੀ ਜਾਣਾ ਨਾਮ ਦਾ ਸਿਰ ਪਾਓ ਦੇ ਕੇ। ਮਹਾਰਾਜ ਕਹਿੰਦੇ ਨਾ ਗੁਰਬਾਣੀ ਦੇ ਰਾਹੀਂ ਆਪਾਂ ਪੜ੍ਹਦੇ ਹਾਂ, ਸੁਣਦੇ ਵੀ ਹਾਂ, ਪ੍ਰੇਮ ਪਟੋਲਾ ਤੈ ਸਹਿ ਦਿੱਤਾ ਟੱਕਣ ਕੂ ਪਤ ਮੇਰੀ, ਦਾਨਾ ਬੀਨਾ ਸਾਈ ਮਹਿੰਦਾ ਨਾਨਕ ਸਾਰ ਨਾ ਜਾਣਾ ਤੇਰੀ। ਮਹਾਰਾਜ ਮੈਂ ਤੇਰੀ ਸਾਰ ਨੂੰ ਨਹੀਂ ਜਾਣ ਸਕਦਾ, ਤੁਸੀਂ ਆ ਨਾਮ ਦਾ ਪ੍ਰੇਮ ਦਾ ਸਿਫਲਾ ਦਾ ਪਟੋਲਾ ਨਾ ਦਿੰਦੇ, ਕੱਪੜਾ ਨਾ ਦਿੰਦੇ, ਅੱਜ ਮੇਰੀ ਹਾਲਤ ਉਹਨਾਂ ਜੀਬਾਂ ਵਰਗੀ ਹੋਣੀ ਸੀ ਜਿਹੜਾ 84 ਦਾ ਚੱਕਰ ਭੋਗ ਰਹੇ ਨੇ, 84 ਦੇ ਵਿੱਚ ਪਏ ਹੋਏ ਨੇ, ਗਰਭ ਜੂਨਾਂ ਚ ਗਲ ਰਹੇ ਨੇ, ਜਮਾ ਦੀ ਮਾਰ ਪੈ ਰਹੀ ਹੈ, ਅਗਨ ਦੇ ਵਿੱਚ ਪੁੱਠੇ ਲਮਕਾਏ ਜਾ ਰਹੇ ਆ, ਅੱਗ ਵਿੱਚ ਹੀ ਲੰਘਾਏ ਜਾ ਰਹੇ ਆ, ਤਸ਼ੱਦਦ ਹੋ ਰਿਹਾ ਵੀ ਹੱਥ ਜੋੜਦਾ ਵੀ ਮਾਲਕ ਉਹਨੂੰ ਗਲ ਦੇ ਨਾਲ ਲਾਉਣਾ, ਨਾਮ ਦਾ ਸਿਰਪਾਓ ਬਖਸ਼ਿਸ਼ ਮਹਾਰਾਜ ਕਰਦੇ ਨੇ। ਤੇ ਜਦੋਂ ਨਾਮ ਦਾ ਗੁਰਮੁਖੋ ਸਿਰਪਾਓ ਦਿੰਦੇ ਨੇ ਤੇ ਨਾਲ ਸ਼ਾਬਾਸ਼ ਦਿੰਦੇ ਨੇ,
उस गुरमुख की खंडा ब्रह्मंडा विच शोभा हुंदी है। गुरमुख गया हुकम विच चलिया, सिमरन कीता, सतसंगत कीती, मन अंदर प्रेम भावना रख के गुर शब्द नूं कमाया, सब नूं एक नजर नाल देखिया, द्वैष नाल नहीं, ईरखा दे नाल नहीं देखिया, एक नूं सिमरिया, एक नवीकार ते ध्यान रखिया ते सारिआं प्रति मालक दा रूप जाण के विचरिया, परमेश्वर दा रूप जाण के विचरिया। उहनूं कहिंदे ने इह गुरमुख है। ਇਹ ਨਾ ਹੋਵੇ ਮਨ ਅੰਦਰ ਸਾਡੇ ਕੁਛ ਹੋਰ ਚੱਲਦਾ ਹੋਵੇ, ਮੁੱਖ ਵਿੱਚ ਅਸੀਂ ਗੱਲਾਂ ਕੁਝ ਹੋਰ ਕਰਦੇ ਹੋਈਏ। ਸਤਿਗੁਰੂ ਮਨ ਦੇ ਵਚਨਾਂ ਨੂੰ ਫੜ ਰਹੇ ਨੇ। ਜਿਨ ਮਨ ਹੋਰ ਮੁੱਖ ਹੋਰ ਸੇ ਕਾਂਡੇ ਕੱਚੇ ਆ, ਮਾਰਾ ਕਹਿੰਦੇ ਉਹ ਕੱਚੇ ਨੇ, ਉਹ ਪੱਕੇ ਨਹੀਂ ਹੋਏ, ਕਿਉਂਕਿ ਉਹਨਾਂ ਅੰਦਰ ਨਾਮ ਵਸਿਆ ਹੀ। ਉਹਨਾਂ ਦੀਆਂ ਮੁੱਖ ਦੀਆਂ ਗੱਲਾਂ ਹੋਰ ਨੇ, ਮਨ ਵਿੱਚ ਕੁਝ ਹੋਰ ਹੀ ਚੱਲ ਰਿਹਾ ਹੁੰਦਾ। ਜੋ ਮਨ ਵਿੱਚ ਹੋਏਗਾ ਉਹ ਬਾਹਰ ਆਏਗਾ ਹੀ ਆਏਗਾ। ਸੰਸਾਰ ਮੋਹਰੇ ਉਹ ਬਹੁਤ ਹੀ ਗੱਲਾਂ ਕਰਨਗੇ ਉੱਚੀਆਂ ਉੱਚੀਆਂ, ਪਰ ਮਨ ਦੇ ਅੰਦਰੋਂ ਉਹਨਾਂ ਦੇ ਜ਼ਹਿਰ ਨਹੀਂ ਜਾਂਦੀ, ਮਨ ਦੇ ਵਿੱਚ ਉਹਨਾਂ ਦੀ ਈਰਖਾ ਨਹੀਂ ਜਾਂਦੀ, ਦਵੈਤ ਨਹੀਂ ਜਾਂਦੀ। ਤੇ ਪਿਆਰੇ ਉਹ ਫਿਰ ਹਾਲਤ ਕੀ ਹੈ? ਸਤਿਗੁਰ ਸਭ ਕੋ ਵੇਖਦਾ ਜੇਤਾ ਜਗਤ ਸੰਸਾਰ। ਸਤਿਗੁਰ ਜੀ ਸਾਰਿਆਂ ਨੂੰ ਦੇਖ ਰਹੇ ਨੇ, ਸਭ ਦੇ ਮਨਾਂ ਨੂੰ ਮਹਾਰਾਜ ਨਿਰੰਕਾਰ ਪਿਤਾ ਜੀ ਦੇਖ ਰਹੇ ਨੇ। ਜਿੰਨਾ ਚਿਰ ਮਨ ਦੇ ਅੰਦਰੋਂ ਈਰਖਾ ਭਾਵਨਾ ਖਤਮ ਨਹੀਂ ਹੁੰਦੀ ਨਾ, ਉਹਨਾਂ ਚਿਰ ਜੇ ਕਹੀਏ ਮਾਲਕ ਨਿਰੰਕਾਰ ਦੇ ਘਰ ਵਿੱਚ ਵਸ ਜਾਣਾ ਹੈ, ਭੁੱਲ ਜਾਏ ਗੱਲੀ ਯੋਗ ਨਾ ਹੋਏ, ਗੱਲਾਂ ਦੁਆਰਾ ਇਹ ਯੋਗ ਨਹੀਂ ਮਿਲਦਾ, ਗੱਲਾਂ ਦੁਆਰਾ ਮਾਲਕ ਨਿਰੰਕਾਰ ਦੇ ਘਰ ਦੇ ਵਿੱਚ ਜਗ੍ਹਾ ਨਹੀਂ ਮਿਲਦੀ, ਸ਼ਬਦ ਨੂੰ ਕਮਾਉਣਾ ਪੈਂਦਾ ਹੈ, ਸ਼ਬਦ ਦੀ ਆਰਾਧਨਾ ਕਰਨੀ ਪੈਂਦੀ ਹੈ, ਆਪਣੇ ਅੰਦਰ ਮਾਲਕ ਦਾ ਰੂਪ ਹੋਣਾ ਪੈਂਦਾ ਹੈ। ਕਿਉਂਕਿ ਮਹਾਰਾਜ ਨਿਰੰਕਾਰ ਤਾਂ ਕਿਸੇ ਨਾਲ ਦੁਬਦਾ ਨਹੀਂ ਕਰਦੇ, ਮਾਤਾ ਪਿਤਾ ਤਾਂ ਸਾਡੇ ਈਰਖਾ ਨਹੀਂ ਕਿਸੇ ਨਾਲ ਦਵੈਸ਼ ਨਹੀਂ ਕਰਦਾ, ਉਹ ਤਾਂ ਸਾਰਿਆਂ ਨਾਲ ਪ੍ਰੇਮ ਕਰਦੇ ਨੇ, ਸਾਰਿਆਂ ਨੂੰ ਸਾਹ ਦਿੰਦੇ ਨੇ, ਸਾਰਿਆਂ ਨੂੰ ਪਾਲ ਵੀ ਰਹੇ ਨੇ, ਸੰਭਾਲ ਵੀ ਰਹੇ ਨੇ। ਤੇ ਅੱਜ ਕਿਹਾ ਜਾ ਰਿਹਾ ਜੀ ਤੁਹਾਡੇ ਤੇ ਐਕਸ਼ਨ ਲਿਆ ਜਾਏਗਾ, ਜੇ ਤੁਸੀਂ ਪ੍ਰਚਾਰ ਸੱਚ ਦਾ ਬੰਦ ਨਹੀਂ ਕੀਤਾ। ਅੱਜ ਉਹ ਜੀਵ ਉਹ ਗੱਲਾਂ ਕਰ ਰਹੇ ਨੇ ਕਿ ਤੁਹਾਡੇ ਤੇ ਕਾਨੂੰਨੀ ਕਾਰਵਾਈ ਕੀਤੀ ਜਾਏਗੀ, ਤੁਹਾਡੇ ਤੇ ਐਕਸ਼ਨ ਲਿਆ ਜਾਏਗਾ। ਜਿਹਦੇ ਅੰਦਰੋਂ ਆਪਣੀ ਦੁਬਦਾ ਦਵੈਸ਼ ਖਤਮ ਹੋਈ ਤੇ ਉਹ ਕਹੇ ਕਿ ਮੈਨੂੰ ਮਾਲਕ ਨਿਰੰਕਾਰ ਦੀ ਪ੍ਰਾਪਤੀ ਹੋ ਗਈ ਹੈ, ਮੇਰਾ ਸੱਚ ਨਾਲ ਮਿਲਾਪ ਆ, ਆਪਾਂ ਉਹਨਾਂ ਦੀਆਂ ਗੱਲਾਂ ਤੋਂ ਸਮਝ ਸਕਦੇ ਹਾਂ। ਤੇ ਉਹਨਾਂ ਦੇ ਮਨ ਅੰਦਰ ਦਵੈਸ਼ ਚੱਲਦੀ ਹੈ, ਫਿਰ ਦੂਜਿਆਂ ਦੇ ਅੰਦਰੋਂ ਤਾਂ ਹੀ ਕਹਿੰਦੇ ਵੀ ਗੱਲ ਨਹੀਂ ਬਣ ਰਹੀ, ਸੰਗਤ ਕਹਿੰਦੀ ਗੱਲ ਨਹੀਂ ਬਣਦੀ, ਮੋਹਰੇ ਵੀ ਮਾਰੇ ਕਹਿੰਦੇ ਪੂਰਾ ਹੋਵੇ। ਜਿੰਨਾ ਚਿਰ ਮਹਾਰਾਜ ਗੁਰਬਾਣੀ ਵਿੱਚ ਦੱਸਦੇ ਨੇ ਕਿ ਗੁਰਮੁਖ ਜਿਹੜੇ ਰੱਬ ਦੀਆਂ ਰੰਗੀਆਂ ਰੂਹਾਂ ਨੇ ਉਹ ਪੂਰੇ ਹੋਣੇ ਚਾਹੀਦੇ ਨੇ, ਕੱਚੇ ਨਹੀਂ ਹੋਣੇ ਚਾਹੀਦੇ। ਭੇਖ ਦਿਖਾਲੇ ਜਗਤ ਕੋ ਲੋਗਨ ਕੋ ਬਸ ਕੀ, ਭੇਖਦੇ ਨਹੀਂ ਹੋਣੇ ਚਾਹੀਦੇ, ਕਰਨੀ ਹੋਣੀ ਚਾਹੀਦੀ, ਉਹਨੇ ਕਰਤੂਤ ਉਹਨਾਂ ਦੀ ਹੋਣੀ ਚਾਹੀਦੀ ਹੈ, ਕਰਨੀ ਹੀ ਦੂਜੇ ਦੇ ਪ੍ਰਭਾਵ ਪਾਉਂਦੀ ਹੈ। ਤੁਹਾਡੀ ਕਰਨੀ ਕੀ ਹੈ, ਤੁਹਾਡੇ ਮਨ ਦਾ ਕੀ ਚੱਲ ਰਿਹਾ ਹੈ? ਇਸ ਕਰਕੇ ਮਹਾਰਾਜ ਗੁਰਬਾਣੀ ਵਿੱਚ ਸਮਝਾਉਂਦੇ ਨੇ ਜੇ ਆਪ ਦੇ ਅੰਦਰੋਂ ਦੁਬਦਾ ਨਹੀਂ ਗਈ ਤੇ ਉਹ ਦੂਜੇ ਨੂੰ ਕਹਿ ਰਿਹਾ ਦੁਬਦਾ ਛੱਡੋ ਤੇ ਕਦੇ ਖਤਮ ਨਹੀਂ ਹੋ ਸਕਦੀ। ਮਹਾਰਾਜ ਗੁਰਬਾਣੀ ਵਿੱਚ ਕਹਿੰਦੇ ਨੇ ਜਿਨ ਮਨ ਹੋਰ ਮੁੱਖ ਹੋਰ ਸੇ ਕਾਂਡੇ ਕੱਚੇ ਆ, ਉਹ ਕੱਚੇ ਨੇ, ਉਹ ਪੱਕੇ ਨਹੀਂ ਹੈ। ਕਿਉਂਕਿ ਜਿਹਦੇ ਆਪਣੇ ਮਨ ਅੰਦਰੋਂ ਦੁਬਦਾ ਦਵੈਸ਼ ਨਹੀਂ ਗਈ ਤੇ ਉਹ ਦੂਜਿਆਂ ਨੂੰ ਕਹੇ ਕਿ ਦੁਬਦਾ ਛੱਡ ਦਿਓ, ਦਵੈਸ਼ ਛੱਡ ਦਿਓ, ਤੁਹਾਡਾ ਮਾਲਕ ਨਿਰੰਕਾਰ ਦੇ ਨਾਲ ਮਿਲਾਪ ਹੋ ਜਾਏਗਾ, ਇਹ ਨਹੀਂ ਗੁਰਮੁਖ ਹੋ ਸਕਦਾ। ਮਹਾਂਪੁਰਖ ਤਾਂ ਉਹ ਰੰਗ ਰਤਨੀਆਂ ਰੂਹਾਂ ਅਕਾਲ ਪੁਰਖ ਵੱਲੋਂ ਸਾਜੀਆਂ ਨਵਾਜੀਆਂ ਰੂਹਾਂ ਹੁੰਦੀਆਂ ਨੇ ਜਿਹੜੇ ਲੋਕਾਈ ਨੂੰ ਨਾਮ ਦੀ ਠੰਡ ਦਿੰਦੇ ਨੇ, ਨਾਮ ਦੀ ਛਾਂ ਕਰਦੇ ਨੇ, ਉਹ
ਉਹਨਾਂ ਦਾ ਮਾਰਗ ਹੀ ਇਹ ਹੁੰਦਾ ਕਿ ਦੁਬਦਾ ਤੋਂ ਬਚਾਉਣਾ ਨਾਮ ਦੀ ਖੰਡ ਦੇ ਕੇ, ਇਹ ਦਵੈਸ਼ ਚੋਂ ਸਾਨੂੰ ਕੱਢਣਾ। ਤੋ ਉਹ ਤਾਂ ਆਪ ਫਸੇ ਹੋਏ ਨੇ, ਉਹ ਤਾਂ ਆਪ ਦੁਬਦਾ ਦਵੈਸ਼ ਨਹੀਂ ਛੱਡ ਰਿਹਾ, ਆਪ ਨੀ ਈਰਖਾ ਛੱਡ ਰਿਹਾ, ਆਪ ਨੀ ਨਫ਼ਰਤ ਛੱਡ ਰਹੇ, ਤੇ ਫਿਰ ਕਿਸ ਤਰ੍ਹਾਂ ਅਸੀਂ ਮੁਕਤ ਹੋ ਸਕਦੇ? ਉਹ ਤਾਂ ਆਪ ਹੀ ਇਹਨਾਂ ਤੋਂ ਮੁਕਤ ਨਹੀਂ ਹੈਗੇ। ਸੋ ਅਸੀਂ ਇਹ ਨੂੰ ਵਿਚਾਰਨਾ ਹੈ, ਸਤ ਸੰਗਤ ਕੈਸੀ ਜਾਣੀਏ ਜਿੱਥੇ ਏਕੋ ਨਾਮ ਬਖਾਣੀਏ, ਏਕੋ ਨਾਮ ਹੁਕਮ ਹੈ ਨਾਨਕ ਸਤਿਗੁਰ ਦੀਆ ਬੁਝਾਏ ਜਾਇਓ। ਮਾਰੇ ਗੁਰਬਾਣੀ ਵਿੱਚ ਸਤ ਸੰਗਤ ਵੀ ਉਹ ਹੈ ਜਿੱਥੇ ਕੇਵਲ ਤੇ ਕੇਵਲ ਨਾਮ ਦੀ ਵਡਿਆਈ, ਮਾਲਕ ਨੂੰ ਮਿਲਣ ਦੀ ਵਡਿਆਈ ਚੱਲ ਰਹੀ ਹੈ। ਜਿੱਥੇ ਦਵੈਸ਼ ਈਰਖਾ ਨਫ਼ਰਤ ਚੱਲ ਰਹੀ ਦੂਜੇ ਦੇ ਪਰ ਖਾਏ, ਉਹਨੂੰ ਸਤ ਸੰਗਤ ਨਹੀਂ ਕਹਿੰਦੇ, ਉਹਨੂੰ ਮਾਰਨੇ ਛੱਪੜ ਦਾ ਨਾਂ ਦਿੱਤਾ ਹੈ। ਉਹ ਜੀਵ ਫਿਰ ਮਾਰਗ ਦੇ ਬਗਲੇ ਦੀ ਨਿਆਈ ਹੈ, ਠੱਗ ਦ੍ਰਿਸ਼ਟ ਬੱਗਾ ਲੇ ਬਲਾਗਾ, ਉਹ ਹੰਸ ਨਹੀਂ ਬਣੇ ਮਾਰੇ ਕਹਿੰਦੇ, ਉਹਨਾਂ ਨੂੰ ਨਾਮ ਦਾ ਹਾਲੇ ਰੰਗ ਚੜਿਆ। ਨਾਮ ਦੀ ਗੱਲ ਜ਼ਰੂਰ ਕਰਦੇ ਨੇ, ਸੱਚ ਦੀ ਗੱਲ ਕਰਦੇ ਨੇ, ਪਰ ਹਾਲੇ ਉਹਨਾਂ ਨੂੰ ਨਾਮ ਦਾ ਰੰਗ ਨਹੀਂ ਚੜਿਆ, ਨਾਮ ਚ ਸਮਾਏ ਨਹੀਂ, ਸੱਚ ਚ ਸਮਾਏ ਨਹੀਂ। ਤੇ ਉਹਨਾਂ ਦੀ ਦ੍ਰਿਸ਼ਟੀ ਕੀ ਹੈ ਮਾਰੇ ਕਹਿੰਦੇ? ਦਿਸਦੇ ਉਹ ਚਿੱਟੇ ਨੇ, ਬੰਗਲਾ ਤਾਂ ਹੰਸ ਚਿੱਟੇ ਹੁੰਦੇ ਨੇ। ਤੇ ਪਿਆਰਿਓ, ਫਿਰ ਬੰਗਲੇ ਦੀ ਪਹਿਚਾਣ ਕਿੱਥੋਂ ਹੁੰਦੀ ਹੈ? ਜਦੋਂ ਡੱਡੀ ਮੱਛੀ ਛੱਪੜ ਦੇ ਵਿੱਚ ਇੱਕ ਲੱਤ ਭਾਰ ਸਮਾਧੀ ਲਾਉਂਦਾ ਹੈ, ਤੇ ਡੱਡੀ ਮੱਛੀ ਦੀ ਪਾਲਕਾ ਭਾਲ ਦੇ ਵਿੱਚ ਹੁੰਦਾ ਹੈ ਕਿ ਕਦੋਂ ਉਹ ਬਾਹਰ ਆਵੇ ਤਾਂ ਮੈਂ ਉਹਨੂੰ ਆਪਣੀ ਖੁਰਾਕ ਬਣਾਵਾਂ। ਤੇ ਹੰਸਾਂ ਦੀ ਖੁਰਾਕ ਕੀ ਹੈ? ਹੰਸਾਂ ਹੀਰੇ ਮੋਤੀ ਚੁਗਣਾ, ਸਤ ਸੰਗਤ ਵਿੱਚ ਬਹਿੰਦੇ ਨੇ, ਸਾਧੂ ਜਨਾਂ ਦਾ ਸੰਗ ਕਰਦੇ ਨੇ, ਗੁਰਮੁਖ ਜਨਾਂ ਦਾ ਸੰਗ ਕਰਦੇ ਨੇ। ਆਹ ਜਿਹੜੇ ਆ ਵੈਰ ਵਿਰੋਧ ਈਰਖਾ ਦਵੈਸ਼, ਇਹਨਾਂ ਨੂੰ ਛੱਡਦੇ ਨੇ, ਉਹ ਛੱਪੜ ਚ ਨਹੀਂ ਬਹਿੰਦੇ। ਹੁਣ ਮਾਰੇ ਗੁਰਬਾਣੀ ਵਿੱਚ ਪਹਿਚਾਣ ਕਰਾਈ ਹੰਸ ਦੇ ਬਗਲੇ ਦੀ, ਬਗਲੇ ਭਗਤ ਨਹੀਂ ਬਣਨਾ, ਨਾਮ ਦੇ ਰਸੀਏ ਬਣਨਾ ਹੈ, ਸਿਮਰਨ ਦੇ ਰਸੀਏ ਬਣਨਾ ਹੈ, ਭਗਤੀ ਕਰਨੀ ਹੈ, ਸਿਮਰਨ ਕਰਨਾ, ਇਹਨਾਂ ਨੂੰ ਛੱਡਣਾ, ਫਿਰ ਇਹ ਸਾਡੀ ਪ੍ਰਾਪਤੀ ਹੋ ਸਕਦੀ ਹੈ। ਮਨ ਵਿੱਚ ਦਵੈਸ਼ ਆ ਗਈ, ਤੈਨੂੰ ਜਨਮ ਮਰਨ ਦੇ ਵਿੱਚ ਪਾ ਦੇਣਾ, ਸਜ਼ਾ ਸਾਨੂੰ ਮਿਲ ਜਾਣੀ, ਕੋਈ ਵੀ ਹੋਵੇ, ਸਾਧੂ ਹੋਵੇ, ਸੰਤ ਹੋਵੇ, ਕੋਈ ਵੀ ਹੋਵੇ, ਚਾਹੇ ਆਮ ਜੀਵ ਹੋਣ, ਜੋ ਦੁਬਦਾ ਦਵੈਸ਼ ਵਿੱਚ ਪੈਣਗੇ ਉਹ ਜਨਮ ਮਰਨ ਦੇ ਵਿੱਚ ਪੈਣਗੇ, ਜਿਹਨਾਂ ਦੇ ਮਨ ਦੁਬਦਾ ਦਵੈਸ਼ ਵਿੱਚ। ਜੇ ਆਪ ਈਰਖਾ ਦਵੈਸ਼ ਵਿੱਚ ਫਸੇ ਹੋਏ ਨੇ, ਤੇ ਉਹਦੇ ਚੇਲੇ ਵੀ ਭਾਈ ਫਿਰ ਉੱਥੇ ਹੀ ਜਾਣਗੇ ਜਿੱਥੇ ਉਹਨਾਂ ਦਾ ਗੁਰੂ ਜਾਏਗਾ। ਈਰਖਾ ਨਫ਼ਰਤ ਕਰਨ ਵਾਲੇ ਦਾ ਨਾਂ ਗੁਰੂ ਨਹੀਂ ਹੈ, ਸੰਤ ਨਹੀਂ ਹੈ, ਭਗਤ ਨਹੀਂ ਹੈ। ਜਿਹੜਾ ਈਰਖਾ ਨਫ਼ਰਤ ਨੂੰ ਛੱਡਦਾ ਹੈ ਉਹਦਾ ਨਾਂ ਸੰਤ ਹੈ, ਉਹਦਾ ਨਾਂ ਭਗਤ ਹੈ, ਉਹਦਾ ਨਾਂ ਹੀ ਗੁਰੂ ਹੈ। ਜਿਹੜਾ ਈਰਖਾ ਨਫ਼ਰਤ ਵਿੱਚ ਪਾਵੇ, ਜਿਹੜਾ ਨਫ਼ਰਤ ਵਿੱਚ ਸਾਨੂੰ ਪਾਵੇ, ਈਰਖਾ ਸਿਖਾਵੇ, ਕਿ ਉਹ ਸੰਤ ਨਹੀਂ ਕਦੀ ਹੋ ਸਕਦਾ। ਸੰਤ ਨੇ ਇਹਨਾਂ ਦੁਬਦਾ ਦਵੈਸ਼ ਵਿੱਚੋਂ ਸਾਨੂੰ ਸੰਤ ਜਨਾਂ ਨੇ ਰੱਬ ਦੀਆਂ ਰੰਗੀਆਂ ਰੂਹਾਂ ਨੇ ਕੱਢਣਾ ਹੈ, ਨਾ ਕਿ ਪਾਉਣੀ। ਜਿੱਥੇ ਆਪ ਜਾਏਗਾ ਉਹ ਜਾਣਦੇ, ਆਪ ਹੀ ਸਜ਼ਾ ਦਾ ਹੱਕਦਾਰ ਹੈ, ਆਪ ਵੀ ਨਰਕਾਂ ਦਾ ਭਾਗੀ ਬਣੇਗਾ ਤੇ ਦੂਜਿਆਂ ਨੂੰ ਵੀ ਬਣਾਏਗਾ। ਸੰਕੋਚ ਕੇ ਚੱਲਣਾ ਹੈ, ਇਹ ਰਸਤੇ ਦੀਆਂ ਬਹੁਤ ਵੱਡੀਆਂ ਰੁਕਾਵਟਾਂ ਨੇ ਅਧਿਆਤਮ ਮਾਰਗ ਤੇ। ਸਾਡੇ ਮਨ ਨੂੰ ਇਹ ਪਰਮਾਤਮਾ ਦੇ ਨਾਲ ਇੱਕਮਿੱਕ ਨਹੀਂ ਹੋਣ ਦਿੰਦੀਆਂ, ਨਾਮ ਦੇ ਨਾਲ ਪ੍ਰਾਪਤੀ ਨਹੀਂ ਸਾਡੀ ਹੋ ਸਕਦੀ ਜੇ ਸਾਡੇ ਮਨ ਦੇ ਵਿੱਚ ਕਿਸੇ ਦੇ ਪਰਥਾਏ ਵੀ ਦੁਬਦਾ ਹੈ। ਇਹ ਹੁਣ ਸਾਡੇ ਤੇ ਮਾਰੇ ਨੇ ਛੱਡ ਦਿੱਤਾ ਫੈਸਲਾ ਕਿ ਤੁਸੀਂ ਇਸ ਨੂੰ ਮਨ ਦੇ ਵਿੱਚੋਂ ਮਟਾਉਣਾ ਹੈ ਕਿ ਮਨ ਦੇ ਵਿੱਚ ਰੱਖਣੀ ਹੈ। ਇੱਕ ਚਿੱਤ ਹੋਣਾ ਪਾਇਆ, ਇੱਕ ਚਿੱਤ ਇੱਕ ਛਿੰਜੋ ਧਿਆਇਓ, ਕਾਲ ਹਾਸ ਕੇ ਬੀਜ ਨਾ ਆਇਓ। ਇੱਕ ਚਿੱਤ ਹੋਣਾ ਪੈਣਾ, ਉਹੀ ਕਾਲ ਦੇ ਦਾਇਰੇ ਤੋਂ ਨਿਕਲੇਗਾ, ਦੂਜਾ ਨਹੀਂ ਨਿਕਲ ਸਕਦਾ। ਇੱਕ ਚਿੱਤ, ਜੇ ਹੁਣ ਦੋ ਚਿੱਤੀ ਲੈ ਗਏ, ਮੁੱਖੋਂ ਗੱਲਾਂ ਕੁਛ ਹੋਰ ਕਰਦੇ ਹਾਂ, ਬਹੁਤ ਚੰਗੇ ਬਣਦੇ ਹਾਂ, ਗੱਲੀ ਅਸੀਂ ਚੰਗੀਆਂ, ਜਾਰੀ ਦੂਰੀਆਂ, ਮਨੋਂ ਕੁਸੁੱਧਾਂ ਕਾਲੀਆਂ, ਬਾਹਰੋਂ ਚੱਕ ਦੀਆਂ ਰੀਸਾਂ ਕੜੇ ਤਿਨਾੜੀਆਂ ਜੋ ਸੇਵੇ ਦਰ ਖੜੀਆਂ, ਰੀਸਾਂ ਤਾਂ ਅਸੀਂ ਉਹਨਾਂ ਦੀਆਂ ਕਰਦੇ ਹਾਂ ਜਿਹੜੇ ਮਾਲਕ ਨਾਲ ਕਾਰਨ ਇੱਕ ਮਿਕ ਹੋ ਗਏ ਨੇ। ਮੁੱਖ ਨਾਲ ਗੱਲਾਂ ਚੰਗੀਆਂ ਕਰਕੇ ਦੱਸਦੇ ਨੇ, ਚੰਗੇ ਬਣ ਕੇ ਸਚਿਆਰੇ ਬਣ ਕੇ ਦੱਸਦੇ ਹਾਂ, ਮਨ ਤਾਂ ਕਾਲਕ ਨਾਲ ਆ ਦੁਬਦਾ ਤਾਂ ਜਾਂਦੀ ਨਹੀਂ।
फलाने का फलाने ना ना बोलियो ओना ना बोलियो ओना बोल चाल ना रखियो। सतगुरु जी ये नहीं सिखाते, ये किसी की गुरमुखों बीजी प्राप्ति नहीं है। सच का प्रचार ब्रह्म का प्रचार जिहड़ा है ये किसी की निजी जायदाद नहीं है, यह तो अकाल पुरख वाहिगुरु की बख्शिश है। निरंकार की सिफत सलाह है, उसकी बख्शिश है। जिन्हों महाराज बख्शिश करते ने वो तो अपने गुण गवाते हैं। जिसनों बख्श लै मेरे प्यारे सो जस तेरा गा, जस भी उही गा सकता जिन्हों महाराज की बख्शिश हो, पिता की बख्शिश हो, बख्शिश ना गाए जाते। सो आप इन्हों ईरखा दुविधा छड़ते हुए माल अहंकार के मिलाप करना है। इस चीज के असं फसे नहीं रहना, नहीं तो इन्हें सानू सजा दवा देनी है, इन्हें जन्म मरण के पा लेना है। गलां मार्ग मन देखते हैं, ना कि बाहरी शरीर दमाला बनया जोड़ा इन्हें पाया ककार गुरु वाला बनया है। मार्ग ने मार्ग ने मन देखना कि मन अंदरों दुविधा खत्म हो, ईरखा गई दवैश गया कि नहीं गई। ये अंदर देख दूजे दूजे के प्रथा ईरखा ही रख रहा है, दवैश ही दुखदा ही मन च पाली जा रहा है। तो यह भी एक सिमरन है, कितने निरंकार माता पिता का सिमरन करना, कितने आ दिन रात वो चल रहा है दुखदा का सिमरन, दिन रात चल रहा है दिन रात, वो आप ये नहीं निकलिया। तो दूजे कि मुक्त हो गए, वो आप नहीं इन्हों तो मुक्त होया, आप नहीं दुखदा छी, आप नहीं ईरखा छी, तो दूजे को कहेगा कर तुम छट दे नहीं प्यारे हो, पहला आप छड़नी पड़ेगी, आप ही तो रह तो बना पैना। नरो उस निरंकार वाहिगुरु माता पिता रे का रूप होना पैना, अंदरों बाहरों एक होना पैना, कि वह भगती हो सिमरन हो सत्संग। आइए सत्संग दे विच गुरु की संगत में आई आई, धन गुरु ग्रंथ साहब महाराज साढ़े आरती मंडल के मुखी ने, संगत में आके सतगुरों का संग करके प्रेम करना सीखी, प्यार करना सीखी, ना कि नफरत करना, उन्होंने छड़ना है। सतगुरु धन गुरु ग्रंथ साहब सानू प्रेम सिखाते हैं, प्यार सिखाते हैं, वो मार्ग सिखाते हैं जिस मार्ग से साडे मन ने चल के मार्ग निरंकार प्राप्ति करनी है। संत का मार्ग धर्म की पौड़ी को बड़ भागी पाए। सो आओ थोड़ा करिए दुबदा किस तरह मन चो निकले, साफ चेता करना मन, मन तो वो शब्द लागू हर सिंह को चित लाए। श्वास अंदर जा रहे हैं वाहे बोलना है, उपर नू आ रहे हैं गुरु बोलना है, अपनी आवाज में बोल के आप ही सुनना है। सास ग्रास समाज निरंकार की सिर तुरई करनी है। वाह Guru, why? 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 Guru, Guru, why, Guru, why, Guru.